करेगी। हालेलुया। तुसी जानन हो केंद्र, तुम दुनिया के नूर हो। हुण ताडा काम चमकणा है, हुण चमको, वेला आ गया है, तुहाडे प्रकाशमान होण दा समा आ गया है। अपना उठना बैठना वचन दे अनुसार होवे, अपना बोलना चलना वचन दे अनुसार होवे। याद रखो, हासियां मशकूलियां दे विच वी तुहाडे मुंह तों कोई गल इहो जी ना निकले जिहड़ी वचन दी खिलाफत दे विच हो। निम कौड़ी जरूर हुंदी आ, पर सारे कौड़ियां पिंसियां नूं जिहड़ा आ उह खतम कर दिंदी। YouTube पेज पर अपलोड होने वाली वीडियो से बाखबर रहने के लिए सुर्ख रंग के सब्सक्रिप्शन वाले बटन पर क्लिक करना ना भूलिए। बेल आइकन पर क्लिक कीजिए, आपको हर नई वीडियो के बारे में नोटिफिकेशन मौसूल हो जाएगा। फतेह प्राप्त करने के लिए साडे कोल हर सवाल का जवाब भी होना चाहिए। बेशक फतेह परमेश्वर दे वल्लों, कोई एदे विच दो राय नहीं, कोई शक वाली गल नहीं। पर फतेह प्राप्त करने के लिए परमेश्वर ने आ हथियार भी सानू दिता है, आ तलवार भी सानू दिती है, और तलवार बाजी करनी भी उन्हें सानू सिखाई है। हालेलुया। यूहन्ना 21 दे विच पत्रस ते ओदे नाल दे कुछ होर मछुआरे ओ मछियां फड़न दा जतन कर रहे सी, मछियां फड़ रहे सी। सारी रात उन्होंने मेहनत की, जाल पाया, पर उन्होंने जाड़ा दे विच कोई मछियां नहीं फसियां। प्रभु यीशु मसीह स्वेर चढ़न तो पहला उस जगह ते खड़े सिगे, और उन्होंने उन्होंने पूछा, कहते कुछ आया तुहाडे जाड़ां दे विच? तां पतरस ने कहा कुछ भी नहीं। प्रभु यीशु मसीह ने कहा सज्जे पासे, बेड़ी दे सज्जे पासे वल नूं करके जाल पा दे। वचन दे विच लिखिया उन्हें जाल पाया, जाल ऐसा मछियां दे नाल भरिया के टुटण लगा। ਉਹਨਾਂ ਤੋਂ ਖਿੱਚ ਨਹੀਂ ਹੋ ਰਿਹਾ ਸੀ, ਉਹਨਾਂ ਨੇ ਹੋਰ ਮਛੁਆਰਿਆਂ ਨੂੰ ਵੀ ਆਪਣੇ ਵੱਲ ਨੂੰ ਸੱਦਿਆ ਮਦਦ ਦੇ ਲਈ, ਔਰ ਫਿਰ ਉਸ ਜਾਲ ਨੂੰ ਖਿੱਚ ਕੇ ਕੱਢਿਆ। ਉੱਥੇ ਜਿੱਥੇ ਉਹ ਸਾਰੀ ਰਾਤ ਮਿਹਨਤ ਕਰ ਰਹੇ ਸੀ, ਉੱਥੇ ਕੁਛ ਵੀ ਉਹਨਾਂ ਦੇ ਹੱਥ ਨਹੀਂ ਲੱਗਿਆ। ਪਰ ਜਦੋਂ ਮੁਕਤੀਦਾਤਾ ਪ੍ਰਭੂ ਯੇਸੂ ਮਸੀਹ ਜੀ ਨੇ ਕਿਹਾ ਜਾਲ ਪਾ, ਤਾਂ ਜਦੋਂ ਉਹਨਾਂ ਨੇ ਜਾਲ ਪਾਇਆ ਤਾਂ ਉਹਨਾਂ ਦਾ ਜਾਲ ਜਿਹੜਾ ਹੈ ਉਹ ਮੱਛੀਆਂ ਦੇ ਨਾਲ ਭਰ ਗਿਆ। ਇਹ ਚਮਤਕਾਰ ਹੈ ਕਿ ਕੀ ਆ, ਕੀਤੀ ਪਰ ਕੁਛ ਵੀ ਹੱਥ ਨਹੀਂ ਆਇਆ। ਜਦੋਂ ਤੁਸੀਂ ਪਰਮੇਸ਼ਵਰ ਨੂੰ ਆਪਣਾ ਜੀਵਨ ਦਿਓਗੇ, ਉਸੇ ਸਥਾਨ ਤੇ ਮਿਹਨਤ ਸ਼ੁਰੂ ਕਰੋਗੇ, ਤੁਸੀਂ ਮਾਲਾ ਮਾਲ ਹੋ ਜਾਓਗੇ। ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ ਪ੍ਰਭੂ ਯੇਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਦੋਂ ਤੱਕ ਦਾਊਦ ਨੂੰ ਰਾਜਾ ਹੋਣ ਦੇ ਲਈ ਮਸਾ ਨਹੀਂ ਕੀਤਾ ਗਿਆ, ਫਿਲਿਸਤੀਆਂ ਨੂੰ ਉਹਦੇ ਤੋਂ ਕੋਈ ਪਰੇਸ਼ਾਨੀ ਨਹੀਂ ਸੀ। ਪਰ ਜਦੋਂ ਹੀ ਉਹਨਾਂ ਨੇ ਸੁਣਿਆ ਕਿ ਦਾਊਦ ਨੂੰ ਪਾਤਸ਼ਾਹ ਹੋਣ ਦੇ ਲਈ ਚੁਣਿਆ ਗਿਆ ਹੈ, ਮਸਾ ਕਰ ਦਿੱਤਾ ਗਿਆ ਹੈ, ਤੇ ਵਚਨ ਦੇ ਵਿੱਚ ਲਿਖਿਆ ਉਹਨਾਂ ਨੇ ਉਹਦੀ ਭਾਲ ਜਿਹੜੀ ਆ, ਸਾਰੇ ਫਿਲਿਸਤੀਆਂ ਨੇ ਉਹਦੀ ਭਾਲ ਸ਼ੁਰੂ ਕਰ ਦਿੱਤੀ। ਵਿਰੋਧ ਦੋ ਤਰ੍ਹਾਂ ਦਾ ਆ, ਇੱਕ ਵਿਰੋਧ ਆ ਕਿ ਕੋਈ ਮਨੁੱਖ ਬਹੁਤ ਬੁਰੇ ਕੰਮ ਕਰ ਰਿਹਾ ਹੈ, ਉਹ ਵੀ ਵਿਚਾਰੀ ਆ, ਉਹ ਨਸ਼ੇਬਾਜ ਆ, ਉਹ ਲੜਾਕਾ ਆ। ਪਰ ਇੱਕ ਵਿਰੋਧ ਆ ਕਿ ਇੱਕ ਮਨੁੱਖ ਪਹਿਲਾਂ ਚੋਰ ਸੀ, ਪਰ ਉਹਨੇ ਚੋਰੀਆਂ ਕਰਨੀਆਂ ਛੱਡ ਦਿੱਤੀਆਂ। ਵਿਰੋਧ ਆ ਉਸ ਮਨੁੱਖ ਦਾ ਜਿਹੜਾ ਪਹਿਲਾਂ ਤਾਂ ਵੀ ਵਿਚਾਰੀ ਸੀਗਾ, ਘਰ ਦੇ ਵਿੱਚ ਕਲੇਸ਼ ਕਰਦਾ ਸੀਗਾ, ਨਸ਼ੇ ਕਰਦਾ ਸੀਗਾ, ਮਾਰ ਕੁੱਟ ਕਰਦਾ ਸੀਗਾ, ਆਪਣੇ ਪਿੰਡ ਵਿੱਚ ਸ਼ਹਿਰ ਵਿੱਚ ਉਹਦਾ ਕੋਈ ਚੰਗਾ ਰਿਕਾਰਡ ਨਹੀਂ ਸੀਗਾ। ਹੁਣ ਉਹਦਾ ਵਿਰੋਧ ਸ਼ੁਰੂ ਹੋ ਗਿਆ। ਇਹ ਉਦਾਂ ਦਾ ਵਿਰੋਧ ਆ ਜਿੱਦਾਂ ਦਾ ਦਾਊਦ ਦਾ ਹੋ ਰਿਹਾ ਹੈ, ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਇਨਸਾਨ ਨੂੰ ਬੁਰਾਈ ਕਰਨ ਦੀ ਇਜਾਜ਼ਤ ਨਹੀਂ ਆ। ਪਵਿੱਤਰ ਬਾਈਬਲ ਤੁਹਾਨੂੰ ਆਪਣੇ ਮਾਤਾ ਪਿਤਾ ਨੂੰ ਫਿਟਕਾਰਨ ਦੀ ਤੇ ਆਪਣੇ ਘਰਾਂ ਚੋਂ ਕੱਢ ਦੇਣ ਦੀ ਇਜਾਜ਼ਤ ਨਹੀਂ ਦਿੰਦਾ। ਪਵਿੱਤਰ ਬਾਈਬਲ ਤੁਹਾਨੂੰ ਵਿਧਵਾ ਤੇ ਅਨਾਥਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੀ ਤੇ ਉਹਨਾਂ ਦਾ ਹੱਕ ਖਾਣ ਦੀ ਇਜਾਜ਼ਤ ਨਹੀਂ ਦਿੰਦਾ। ਅਗਰ ਤੁਸੀਂ ਇਹ ਕੰਮ ਕਰ ਰਹੇ ਹੋ ਤਾਂ ਤੁਸੀਂ ਪਰਮੇਸ਼ਵਰ ਤੋਂ ਮੰਗੋ ਕਿ ਪ੍ਰਭੂ ਮੇਰਾ ਨਰਮਾਈ ਦੇ ਨਾਲ ਸੁਧਾਰ ਕਰੋ, ਤਾਂ ਜ਼ਰੂਰ ਪਰਮੇਸ਼ਵਰ ਜੀ ਤੁਹਾਡਾ ਨਰਮਾਈ ਦੇ ਨਾਲ ਸੁਧਾਰ ਕਰਨਗੇ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਵਿਵਸਥਾ ਸਾਰ ਦੀ ਕਿਤਾਬ
ਉਹਦਾ 28 ਨੰਬਰ ਅਧਿਆਏ ਉਹਦੀ 7 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ ਯਹੋਵਾ ਤੁਹਾਡੇ ਵੈਰੀਆਂ ਨੂੰ ਜਿਹੜੇ ਤੁਹਾਡੇ ਵਿਰੁੱਧ ਉੱਠਦੇ ਹਨ ਤੁਹਾਡੇ ਅੱਗੋਂ ਮਰਵਾ ਸੁੱਟੇਗਾ ਇੱਕ ਰਾਤ ਆਣੀ ਉਹ ਆਉਣਗੇ ਪਰ ਸੱਤੀ ਰਾਹੀਂ ਹੋ ਕੇ ਤੁਹਾਡੇ ਅੱਗੋਂ ਨੱਠਣਗੇ ਹਾਲੇਲੂਇਆ ਸਾਡਾ ਅਕਾਲ ਪੁਰਖ ਪਰਮੇਸ਼ਵਰ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਸਾਡੇ ਵੈਰੀਆਂ ਨੂੰ ਜਿਹੜੇ ਸਾਡੇ ਵਿਰੁੱਧ ਉੱਠਦੇ ਆ ਸਾਡੀ ਲੜਾਈ ਲਹੂ ਤੇ ਮਾਸ ਦੇ ਨਾਲ ਨਹੀਂ ਆ ਪਰ ਫਿਰ ਵੀ ਜਿਹੜੇ ਵਿਰੋਧੀ ਆਤਮਿਕ ਸ਼ਕਤੀਆਂ ਦੇ ਵਸ ਵਿੱਚ ਪੈ ਜਾਂਦੇ ਆ ਤੇ ਜਿਨ੍ਹਾਂ ਨੂੰ ਫਿਰ ਵਿਰੋਧੀ ਆਪਣੇ ਚੁੰਗਲ 'ਚ ਫਸਾ ਕੇ ਧਰਮੀਆਂ ਦੇ ਖਿਲਾਫ 'ਚ ਇਸਤੇਮਾਲ ਕਰਦਾ ਆ ਪਰਮੇਸ਼ਵਰ ਉਹਨਾਂ ਨੂੰ ਧਰਮੀਆਂ ਦੀ ਖਿਲਾਫਤ ਵਿੱਚ ਕਾਮਯਾਬ ਨਹੀਂ ਹੋਣ ਦਊਗੇ ਹਾਲੇਲੂਇਆ ਅਗਰ ਤੁਸੀਂ ਇੱਕ ਖਾਸ ਰੁਤਬੇ ਦੇ ਉੱਤੇ ਬਿਠਾਏ ਗਏ ਹੋ ਪਰਮੇਸ਼ਵਰ ਨੇ ਉਸ ਕੁਰਸੀ ਦੇ ਦੁਆਰਾ ਤੁਹਾਡੇ ਤੋਂ ਕੰਮ ਲੈਣਾ ਆ ਯਾਦ ਨਾਲ ਤੇ ਧਿਆਨ ਦੇ ਨਾਲ ਇਸ ਗੱਲ ਨੂੰ ਆਪਣੇ ਦਿਲ ਦੇ ਵਿੱਚ ਪਾ ਲਓ ਅਗਰ ਤੁਸੀਂ ਕਿਸੇ ਵੀ ਅਹੁਦੇ ਤੇ ਆ ਪਰਮੇਸ਼ਵਰ ਨੇ ਉਹ ਅਹੁਦਾ ਤੁਹਾਨੂੰ ਵਿਸ਼ੇਸ਼ ਮਕਸਦ ਦੇ ਲਈ ਦਿੱਤਾ ਹੈ ਪਰ ਅਗਰ ਤੁਸੀਂ ਸਿਰਫ ਉਸੇ ਅਹੁਦੇ ਦੇ ਉੱਤੇ ਕਾਮਯਾਬ ਰਹਿਣ ਦੇ ਲਈ ਉਸੇ ਪਰਮੇਸ਼ਵਰ ਦਾ ਇਨਕਾਰ ਕਰਦੇ ਹੋ ਜਿਨੇ ਤੁਹਾਨੂੰ ਉਹ ਅਹੁਦਾ ਦਿੱਤਾ ਤਾਂ ਲਿਖ ਲਓ ਅੱਜ ਦੀ ਤਰੀਕ ਪਾ ਕੇ ਉਹ ਅਹੁਦਾ ਕਾਇਮ ਨਹੀਂ ਰਹਿਣ ਵਾਲਾ ਮਰਕਸ ਦੀ ਕਿਤਾਬ ਉਹਦਾ 4 ਨੰਬਰ ਅਧਿਆਏ ਉਹਦੀ 35 ਤੋਂ 41 ਨੰਬਰ ਆਇਤ ਦੇ ਵਿੱਚ ਬਿਆਨ ਕੀਤਾ ਗਿਆ ਆ ਕਿ ਕੁਦਰਤੀ ਜਿਹੜੇ ਐਲੀਮੈਂਟਸ ਆ ਉਹਨਾਂ ਦੇ ਉੱਤੇ ਵੀ ਪਰਮੇਸ਼ਵਰ ਦੇ ਪੁੱਤਰ ਦਾ ਅਧਿਕਾਰ ਆ ਹਨੇਰੀ ਤੇ ਤੂਫਾਨ ਨੂੰ ਥੰਮ ਦੇਣ ਦਾ ਅਧਿਕਾਰ ਵਗਦੀ ਹੋਈ ਹਨੇਰੀ ਨੂੰ ਸਮੁੰਦਰੀ ਤੂਫਾਨਾਂ ਨੂੰ ਥੰਮ ਦੇਣ ਦਾ ਅਧਿਕਾਰ ਇਹ ਚਮਤਕਾਰ ਆ ਕੋੜੀ ਨੂੰ ਸ਼ੁੱਧ ਕਰ ਦੇਣਾ ਉਸੇ ਘੜੀ ਇੱਕ ਕੋੜੀ ਬੰਦਾ ਹੋਵੇ ਉਹਨੂੰ ਛੂ ਲੈਣਾ ਤੇ ਫਿਰ ਉਹ ਕੋੜੀ ਸ਼ੁੱਧ ਹੋ ਜਵੇ ਇਹ ਚਮਤਕਾਰ ਹੈ ਕਿ ਨਹੀਂ ਅੱਜ ਵੀ ਜਿੱਦਾਂ ਉਸ ਸਮਿਆਂ ਦੇ ਵਿੱਚ ਗ੍ਰੰਥੀ ਤੇ ਫਰੀਸੀ ਜਿਹੜੇ ਲੋਕ ਸੀਗੇ ਉਹ ਪਰਮੇਸ਼ਵਰ ਦੇ ਕੰਮਾਂ ਦਾ ਇਨਕਾਰ ਕਰਦੇ ਸੀਗੇ ਅਰ ਵਚਨ ਵਿੱਚ ਬਹੁਤ ਜਗ੍ਹਾ ਤੇ ਬਿਆਨ ਆ ਕਿ ਜਿਹੜੇ ਪੀੜੀਓ ਪੀੜੀ ਸਰਾਪਿਆਂ ਨੂੰ ਤੁਰੇ ਹੀ ਆਉਂਦੇ ਆ ਅੱਜ ਵੀ ਬਹੁਤ ਸਾਰੇ ਉਸ ਕਿਸਮ ਦੇ ਲੋਕ ਆ ਜਿਹੜੇ ਆਨੇ ਬਾਣੇ ਤਾਂ ਭਗਤੀ ਨੂੰ ਮਾ ਪਾਏ ਹੋਏ ਆ ਪਰ ਪਰਮੇਸ਼ਵਰ ਦੇ ਕੰਮਾਂ ਦੇ ਉਹ ਇਨਕਾਰੀ ਬਣ ਚੁੱਕੇ ਆ ਤਾਂ ਇਹ ਤੁਸੀਂ ਚੀਜ਼ ਨੂੰ ਪੜਿਓ ਲੂਕਾ ਦੀ ਕਿਤਾਬ ਉਹਦਾ 6 ਨੰਬਰ ਅਧਿਆਏ ਉਹਦੀ 6 ਤੋਂ 11 ਨੰਬਰ ਪੰਕਤੀ ਦੇ ਵਿੱਚ ਉੱਥੇ ਪ੍ਰਭੂ ਯਿਸੂ ਮਸੀਹ ਜੀ ਨੇ ਸਾਰੀ ਸੰਗਤ ਦੇ ਵਿੱਚ ਹੀ ਉਸ ਬੰਦੇ ਦੇ ਲਈ ਹੀਲਿੰਗ ਦਾ ਵਰਡ ਡਿਲੀਵਰ ਕਰਕੇ ਉਹਦੇ ਹੱਥ ਨਰੋਇਆ ਕਰ ਦਿੱਤਾ ਲੂਕਾ ਦੀ ਕਿਤਾਬ ਉਹਦਾ 7 ਨੰਬਰ ਅਧਿਆਏ ਉਹਦੀ 11 ਤੋਂ 17 ਨੰਬਰ ਪੰਕਤੀ ਦੇ ਵਿੱਚ ਵਿਧਵਾ ਦੇ ਮਰੇ ਹੋਏ ਬੇਟੇ ਨੂੰ ਜਿਉਂਦਿਆਂ ਕਰ ਦਿੱਤਾ ਬੋਲੋ ਇਹ ਚਮਤਕਾਰ ਹੈ ਕਿ ਨਹੀਂ ਹੱਲੇ ਵੀ ਕਹਿੰਦੇ ਆ ਬਾਈਬਲ ਦੇ ਵਿੱਚ ਚਮਤਕਾਰ ਹੈ ਨੀਗੇ ਉਹ ਲੋਕ ਜਿਹੜੇ ਚਮਤਕਾਰਾਂ ਦਾ ਪ੍ਰਚਾਰ ਕਰਦੇ ਆ ਅਸੀਂ ਉਹਨਾਂ ਦੇ ਵਿਰੋਧ ਆ ਅਸੀਂ ਲੋਕਾਂ ਦੀ ਪਰਵਾਹ ਨਹੀਂ ਕਰਦੇ ਜਦ ਯਹੋਵਾ ਸਾਡੇ ਵੱਲ ਆ ਤਾਂ ਸਾਡੇ ਵਿਰੁੱਧ ਕੌਣ ਹੋ ਸਕਦਾ ਆ ਅਸੀਂ ਪੈਂਟੇਕੋਸਟਲ ਲੋਕ ਆ ਅਸੀਂ ਉਹ ਪੈਂਟੇਕੋਸਟਲ ਲੋਕ ਆ ਜਿਹੜੇ ਬਾਈਬਲ ਵਿੱਚ ਲਿਖੀ ਹੋਈ ਹਰ ਗੱਲ ਦੇ ਉੱਤੇ ਯਕੀਨ ਕਰਦੇ ਆ ਇਮਾਨ ਰੱਖਦੇ ਆ ਔਰ ਅਸੀਂ ਯਕੀਨ ਕਰਦੇ ਆ ਉਹ ਆਊਗਾ ਲੈ ਕੇ ਜਾਊਗਾ ਨਿਆਂ ਹੋਊਗਾ ਤੇ ਜਿਸ ਦਿਨ ਉਹ ਲੋਹੇ ਦੇ ਡੰਡੇ ਦੇ ਨਾਲ ਰਾਜ ਕਰਨ ਲਈ ਆਇਆ 1000 ਖਾਲਸ ਰਾਜ ਦੇ ਵਿੱਚ ਅਸੀਂ ਸਭ ਸ਼ਾਮਲ ਹੋਵਾਂਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਬਹੁਤ ਹੀ ਆਲਾ ਕਿਸਮ ਦੇ ਚਿੰਨ ਤੇ ਚਮਤਕਾਰ ਜਿਹੜੇ ਅਜੇ ਬਾਕੀ ਆ ਪਵਿੱਤਰ ਬਾਈਬਲ ਦੇ ਵਿੱਚ ਦਰਜ ਆ ਪਰ ਇਹ ਉਹਨਾਂ ਫਰੀਸੀਆਂ ਦੇ ਲਈ ਆ ਜਿਹੜੇ ਧਾਰਮਿਕਤਾ ਦੇ ਵਸਤਰ ਪਾ ਕੇ ਪਰਮੇਸ਼ਵਰ ਦੇ ਕੰਮਾਂ ਦਾ ਇਨਕਾਰ ਕਰਦੇ ਆ ਔਰ ਉਹ ਲੋਕ ਜਿਹੜੇ ਕਹਿੰਦੇ ਆ ਅਸੀਂ ਬਾਈਬਲ ਨੂੰ ਜਾਣਦੇ ਆ ਪਰ ਉਹ ਉਹਨਾਂ ਲੋਕਾਂ ਦੀਆਂ ਗੱਲਾਂ ਤੇ ਯਕੀਨ ਕਰਕੇ ਸੱਚਿਆਂ ਨੂੰ ਝੂਠੇ ਸਾਬਤ ਕਰਦੇ ਆ ਅੱਜ ਮੈਂ ਉਹਨਾਂ ਨੂੰ ਅਪੀਲ ਕਰਦੀ ਆ ਜੇ ਤੁਹਾਡੇ ਕੋਲੇ ਬਾਈਬਲਾਂ ਨਹੀਂ ਆ ਸਾਡੇ ਕੋਲੋਂ ਲੈ ਲਵੋ ਪਰ ਸੱਚ ਨੂੰ ਜਾਣੋ ਕਿਉਂਕਿ ਵਚਨ 'ਚ ਲਿਖਿਆ ਸੱਚ ਨੂੰ ਜਾਣੋ ਤੇ ਸਚਾਈ ਤੁਹਾਨੂੰ ਆਜ਼ਾਦ ਕਰੇਗੀ ਹਾਲੇਲੂਇਆ ਕਿਉਂਕਿ ਉਹ ਗੁਣੀ ਤੇ ਗਿਆਨੀ ਲੋਕ ਅਧੂਰੇ ਗਿਆਨ ਦਾ ਕਰਕੇ ਲੋਕਾਂ ਦੇ ਵਿੱਚ ਮਖੌਲ ਦਾ ਕਾਰਨ ਨਾ ਬਣਨ ਇਸ ਲਈ ਮੈਂ ਕਹਿੰਦੀ ਹਾਂ ਗਿਆਨ ਨੂੰ ਜ਼ਰੂਰ ਲੈ ਲਵੋ ਬਾਈਬਲ ਨੂੰ ਜ਼ਰੂਰ ਖੋਲੋ ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਸੱਚ ਕੀ ਆ ਹਾਲੇਲੂਇਆ ਕੰਮਾਂ ਦੇ ਨਾਲ ਪ੍ਰੂਵ ਕਰੋ ਸਿਆਣੇ ਇੱਕ ਖੌਤ ਬੋਲਦੇ ਹੁੰਦੇ ਕਹਿੰਦੇ ਇਹ ਗੱਲੀ ਬਾਤੀ ਮੈਂ ਵੱਡੀ ਤੇ ਕਰਤੂਤੀ ਮੇਰੀ ਜਠਾਣੀ
ਵੱਡੀ ਆ ਕੰਮ ਮੇਰੀ ਜਠਾਣੀ ਨੂੰ ਕਰਨਾ ਆਉਂਦਾ ਆ ਪਰ ਸਿਆਣਿਆਂ ਨੂੰ ਪਛਾਣ ਆ ਉਹ ਕੰਮਾਂ ਤੋਂ ਪਛਾਣ ਕਰਦੇ ਕੱਲਾਂ ਤੋਂ ਪਛਾਣ ਨਹੀਂ ਕਰਦੇ ਬੱਚੇ ਸਾਨੂੰ ਧਰਤੀ ਦੇ ਲੂਣ ਦੱਸਦਾ ਆ ਜਿਹੜਾ ਲੂਣ ਆ ਉਹਨੂੰ ਪ੍ਰੀਜ਼ਰਵ ਕਰਨ ਦੇ ਲਈ ਪਹਿਲਾਂ ਵਰਤਿਆ ਜਾਂਦਾ ਸੀ ਕਿ ਕੋਈ ਚੀਜ਼ ਖਰਾਬ ਨਾ ਹੋਵੇ ਵੱਧ ਤੋਂ ਵੱਧ ਲੂਣ ਉਹਦੇ ਵਿੱਚ ਪਾ ਦਿਓ ਕਿਉਂ ਖਰਾਬ ਨਾ ਹੋਵੇ ਉਹਨੂੰ ਬਚਾਇਆ ਜਾ ਸਕੇ ਫਿਰ ਲੂਣ ਨੂੰ ਕਿਸੇ ਚੀਜ਼ ਨੂੰ ਸਵਾਦਲਾ ਬਣਾਉਣ ਦੇ ਲਈ ਇਸਤੇਮਾਲ ਕੀਤਾ ਜਾਂਦਾ ਹੈ ਹਾਲੇਲੂਇਆ ਤਾਂ ਸਾਨੂੰ ਪਰਮੇਸ਼ਵਰ ਦਾ ਵਚਨ ਲੂਣ ਦੱਸਦਾ ਹੈ ਕਿ ਅਸੀਂ ਜਿੱਥੇ ਵੀ ਜਾਈਏ ਅਸੀਂ ਬਚਾਉਣ ਵਾਲਾ ਕੰਮ ਕਰੀਏ ਅਸੀਂ ਕਿਸੇ ਚੀਜ਼ ਨੂੰ ਖਰਾਬ ਨਾ ਹੋਣ ਦਈਏ ਪਰ ਪ੍ਰੀਜ਼ਰਵ ਕਰਨ ਵਾਲਾ ਜਿਹੜਾ ਆ ਉਹ ਕੰਮ ਕਰੀਏ ਕਿ ਉਹ ਬਚਾਈ ਜਾ ਸਕੇ ਅਸੀਂ ਉਸ ਜਗ੍ਹਾ ਤੇ ਖਰਾਬ ਹੋ ਰਹੇ ਹਾਲਾਤਾਂ ਨੂੰ ਖਰਾਬ ਹੋ ਰਹੀਆਂ ਚੀਜ਼ਾਂ ਨੂੰ ਜਿਹੜਾ ਵਾਤਾਵਰਣ ਆ ਚਾਹੇ ਮਨੁੱਖਾਂ ਦੇ ਦੁਆਰਾ ਚਾਹੇ ਕਿੱਦਾਂ ਵੀ ਆ ਉਹਨੂੰ ਠੀਕ ਰੱਖ ਸਕੀਏ ਪਰਮੇਸ਼ਵਰ ਨੇ ਇਹ ਕੰਮ ਸਾਨੂੰ ਸੌਂਪਿਆ ਆ ਜੇ ਦੂਜਿਆਂ ਵੱਲ ਦੇਖ ਕੇ ਵੀ ਇਹ ਤਾਂ ਇੰਨੇ ਆ ਹੁਣ ਇੰਨਿਆਂ ਦਾ ਆਪਾਂ ਕੀ ਕਰਾਂਗੇ ਜਿੰਨੇ ਆਲੂ ਪਾਉਣੇ ਉਹਨਾਂ ਹੀ ਲੂਣ ਪਾਉਣੇ ਸਬਜ਼ੀ ਵਿੱਚ ਜਾਂ ਜਿੰਨੀ ਦਾਲ ਪਾਉਣੇ ਉਹਨਾਂ ਹੀ ਲੂਣ ਪਾਉਂਦੇ ਆ ਲੂਣ ਥੋੜਾ ਜਿਹਾ ਹੀ ਕਾਫੀ ਹੁੰਦਾ ਆ ਇਸ ਲਈ ਇਹ ਨਾ ਦੇਖੋ ਕਿ ਭਾਜੀ ਵਾਲਾ ਪਤੀਲਾ ਕਿੰਨਾ ਵੱਡਾ ਆ ਬੇਸ਼ੱਕ ਤੁਸੀਂ ਥੋੜੇ ਆ ਪਰ ਬਹੁਤ ਸਾਰੀ ਫਿੱਕੀ ਚੀਜ਼ ਨੂੰ ਸਵਾਦਲਾ ਬਣਾਉਣ ਦੇ ਲਈ ਪਰਮੇਸ਼ਵਰ ਨੇ ਤੁਹਾਡੇ ਅੰਦਰ ਇੱਕ ਗੁਣ ਪਾਇਆ ਆ ਹਾਲੇਲੂਇਆ ਕਹਿੰਦਾ ਤੁਸੀਂ ਜਗਤ ਦਾ ਚਾਨਣ ਹੋ ਤੇ ਜਿਹੜਾ ਨਗਰ ਪਹਾੜ ਉੱਤੇ ਵੱਸਦਾ ਫਿਰ ਉਹ ਗੁੱਜਾ ਨਹੀਂ ਰਹਿੰਦਾ ਜੇ ਪਰਮੇਸ਼ਵਰ ਨੇ ਤੁਹਾਨੂੰ ਉੱਚਿਆਂ ਕਰ ਦਿੱਤਾ ਹੁਣ ਲੁਕਣ ਦੀ ਕੋਸ਼ਿਸ਼ ਨਾ ਕਰੋ ਹੁਣ ਆਪਣੇ ਆਪ ਨੂੰ ਤੇ ਪਰਮੇਸ਼ਵਰ ਦੀ ਮਹਿਮਾ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੋ ਪਰ ਨਜ਼ਰ ਆਓ ਨਜ਼ਰ ਆਓ ਕਿ ਪਰਮੇਸ਼ਵਰ ਨੇ ਮੇਰੇ ਜੀਵਨ ਦੇ ਵਿੱਚ ਕੰਮ ਕੀਤਾ ਆ ਇੱਕ ਰੇਡੀਅਮ ਆ ਨਾ ਰੇਡੀਅਮ ਉਸ ਲਾਈਟ ਨੂੰ ਆਪਣੇ ਅੰਦਰ ਅਬਜ਼ਰਵ ਕਰਦਾ ਰਹਿੰਦਾ ਆ ਤੇ ਜਦੋਂ ਹਨੇਰਾ ਹੋ ਜਾਂਦਾ ਆ ਉਹ ਜਿੱਥੇ ਵੀ ਪਿਆ ਹੁੰਦਾ ਉੱਥੇ ਲਾਈਟ ਕਰਨੀ ਸ਼ੁਰੂ ਕਰ ਦਿੰਦਾ ਆ ਉਹਦੇ ਅੰਦਰੋਂ ਚਾਨਣ ਜਿਹੜਾ ਆ ਉਹ ਬਾਹਰ ਨੂੰ ਆਉਂਦਾ ਆ ਇਦਾਂ ਹੀ ਤੁਸੀਂ ਸੰਡੇ ਨੂੰ ਸਿੱਖਦੇ ਆਪਣੇ ਘਰਾਂ ਵਿੱਚ ਵਚਨ ਨੂੰ ਸਿੱਖਦੇ ਆ ਅਬਜ਼ਰਵ ਕਰੋ ਉਹਨੂੰ ਆਪਣੇ ਅੰਦਰ ਲੈ ਲਵੋ ਉਹਨੂੰ ਆਪਣੇ ਅੰਦਰ ਔਰ ਜਦੋਂ ਤੁਸੀਂ ਹਨੇਰੇ ਦੇ ਵਿੱਚ ਜਾਓ ਭਾਵ ਜਿੱਥੇ ਵਚਨ ਨਹੀਂ ਆ ਉੱਥੇ ਤੁਹਾਡੇ ਅੰਦਰੋਂ ਵਚਨ ਬਾਹਰ ਨੂੰ ਨਿਕਲੇ ਤੇ ਨਜ਼ਰ ਆਵੇ ਹਾਲੇਲੂਇਆ ਤੁਸੀਂ ਚਾਨਣ ਹੋ ਕਹਿੰਦਾ ਤੁਮ ਦੁਨੀਆ ਕੇ ਨੂਰ ਹੋ ਹੁਣ ਤੁਹਾਡਾ ਕੰਮ ਚਮਕਣਾ ਆ ਹੁਣ ਚਮਕੋ ਵੇਲਾ ਆ ਗਿਆ ਆ ਤੁਹਾਡੇ ਪ੍ਰਕਾਸ਼ਮਾਨ ਹੋਣ ਦਾ ਸਮਾਂ ਆ ਗਿਆ ਆ ਔਰ ਪਰਮੇਸ਼ਵਰ ਨੇ ਤੁਹਾਨੂੰ ਪ੍ਰਕਾਸ਼ਮਾਨ ਕੀਤਾ ਹੈ ਕਹਿੰਦਾ ਦੀਵਾ ਬਾਲ ਕੇ ਟੋਪੇ ਦੇ ਹੇਠ ਨਹੀਂ ਸਗੋਂ ਦੀਵਟ ਉੱਤੇ ਰੱਖਦੇ ਹਨ ਤਾਂ ਉਹ ਸਭਨਾਂ ਨੂੰ ਜਿਹੜੇ ਘਰ ਵਿੱਚ ਹਨ ਚਾਨਣ ਦਿੰਦਾ ਹੈ ਇਸੇ ਤਰ੍ਹਾਂ ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ ਚਮਕੇ ਤਾਂ ਜੋ ਉਹ ਤੁਹਾਡੇ ਸ਼ੁਭ ਕਰਮ ਵੇਖ ਕੇ ਤੁਹਾਡੇ ਪਿਤਾ ਦੀ ਜਿਹੜਾ ਸਵਰਗ ਵਿੱਚ ਹੈ ਵਡਿਆਈ ਕਰਨ ਇਸ ਲਈ ਨਿੰਮ ਕੌੜੀ ਜ਼ਰੂਰ ਹੁੰਦੀ ਆ ਪਰ ਸਾਰੇ ਫੋੜੀਆਂ ਫਿੰਸੀਆਂ ਨੂੰ ਜਿਹੜਾ ਆ ਉਹ ਖਤਮ ਕਰ ਦਿੰਦੀ ਆ ਇਹ ਵਚਨ ਕਦੀ ਕਦੀ ਤੁਹਾਨੂੰ ਲੱਗ ਸਕਦਾ ਆ ਕਿ ਬਹੁਤ ਕੌੜਾ ਆ ਅਸੀਂ ਤਾਂ ਕੁਝ ਹੋਰ ਸੋਚ ਕੇ ਆਏ ਸੀ ਹੋ ਸਕਦਾ ਤੁਸੀਂ ਸੋਚ ਕੇ ਆਏ ਹੋਵੇ ਵੀ ਡਾਕਟਰ ਸਾਰੀਆਂ ਗੋਲੀਆਂ ਮਿੱਠੀਆਂ ਹੀ ਦਊਗਾ ਪਰ ਉਹ ਵਿੱਚ ਕਨੈਨ ਦੀ ਪਾ ਦੇਵੇ ਤੇ ਜਦੋਂ ਤੱਕ ਕਨੈਨ ਦੀ ਗੋਲੀ ਨਾ ਮਿਲੇ ਮਲੇਰੀਆ ਹਟਦਾ ਨਹੀਂ ਔਰ ਜਿਨ੍ਹਾਂ ਨੇ ਸੰਸਾਰ ਉੱਤੇ ਫਤਿਹ ਪਾਈ ਉਹੀ ਪਰਮੇਸ਼ਵਰ ਦੇ ਪੁੱਤਰ ਹੈ ਤੇ ਲਿਖਿਆ ਕਿਉਂ ਜੋ ਹਰੇਕ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਉਹ ਸੰਸਾਰ ਉੱਤੇ ਫਤਿਹ ਪਾਉਂਦਾ ਹੈ ਤੇ ਪਰਮੇਸ਼ਵਰ ਤੋਂ ਕਿੱਦਾਂ ਜੰਮਿਆ ਜਾ ਸਕਦਾ ਹੈ ਜਦੋਂ ਐਨ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਆਪਾਂ ਰੂਪ ਢਾਲ ਲਈਏ ਆਪਣਾ ਉੱਠਣਾ ਬੈਠਣਾ ਵਚਨ ਦੇ ਅਨੁਸਾਰ ਹੋਵੇ ਆਪਣਾ ਬੋਲਣਾ ਚੱਲਣਾ ਵਚਨ ਦੇ ਅਨੁਸਾਰ ਹੋਵੇ ਯਾਦ ਰੱਖੋ ਹਾਸਿਆਂ ਮਸ਼ਕੂਲਿਆਂ ਦੇ ਵਿੱਚ ਵੀ ਤੁਹਾਡੇ ਮੂੰਹ 'ਚੋਂ ਕੋਈ ਗੱਲ ਇਹੋ ਜਿਹੀ ਨਾ ਨਿਕਲੇ ਜਿਹੜੀ ਵਚਨ ਦੀ ਖਿਲਾਫਤ ਦੇ ਵਿੱਚ ਹੋਵੇ ਜ਼ਰੂਰੀ ਨਹੀਂ ਆ ਕਿ ਵਚਨ ਦੀ ਖਿਲਾਫਤ ਦੇ ਵਿੱਚ ਉਹੀ ਗੱਲਾਂ ਹੁੰਦੀਆਂ ਜਿਹੜੀਆਂ ਕਹੀਆਂ ਜਾਣ ਕਿ ਅਸੀਂ ਵਚਨ ਦੀ ਫਲਾਨੀ ਗੱਲ ਨੂੰ ਨਹੀਂ ਮੰਨਦੇ ਇਹ ਵਚਨ ਦੇ ਖਿਲਾਫਤ ਦੇ ਵਿੱਚ ਨਹੀਂ ਆ ਵੈਰੀ ਨੂੰ ਦੇਖ ਕੇ ਭੱਜ ਜਾਣਾ ਦੇਖੋ ਵੈਰੀ ਕਿਹੜੀ ਚੀਜ਼ ਆ ਤੁਹਾਡਾ ਗੁੱਸਾ ਕੀ ਆ ਤੁਹਾਡਾ ਦੋਸਤ ਆ ਵੀ ਵਿਚਾਰ ਕਰਨਾ ਆਪਣੇ ਅੰਦਰੋਂ ਮਾਰ ਸਿੱਟੋ ਤਾਂ ਜਦੋਂ ਸ਼ੈਤਾਨ
वालियां बुराई वालियां विरोधी शक्तियां वालियां चीजां मर गईयां तो एक सुधरिया होया जेड़ा रूप बाकी बचूगा ओदा जन्म परमेश्वर तो हालेलुया ते फिर जेड़े परमेश्वर तो जमदे आ ओ संसार दे उत्ते फतेह पा लैंदे आ अपनी नेचा दे राही सो मैं यकीन करती हाँ अज तुसी जरूर अंडरस्टैंड कर लिया होगा कि चिन्ह ते चमत्कार पवित्र बाइबल दे विच दर्ज आ और असी ओना उत्ते विश्वास कर सकते हैं सगो करना चाहिए आ क्योंकि जे तुसी चमत्कार ते विश्वास करोगे तद ही चमत्कार तुहाडे जीवन विच होणगे जे तुसी परमेश्वर जी ते विश्वास करोगे तद ही परमेश्वर की होंद नूं तुसी अपने जीवन दे विच जिहड़ा आ ओह महसूस कर सकोगे अगर तुसी परमेश्वर दे कलाम दे उत्ते विश्वास करोगे तद ही परमेश्वर दे कलाम नूं अपने जीवन दे विच पूरियां हुंदियां देख सकोगे अगर तुसी इस गल ते विश्वास कर लो कि परमेश्वर ने तुहानूं ऑलरेडी फतेह दे दित्ती आ तां तुसी जरूर फतेहमंद होवोगे सो परमेश्वर की कृपा हुण तो हमेशा हमेशा टिकर परमेश्वर के चाहण वालियां दे नाल हुंदी रहे आमीन।